परमात्मा को दोनों को समझ मिल गए, और बिना समझ मिले सारा पीछे कैसे छुटेगा।
ਖਾਨਾ ਕੇ ਪਤੋ ਮਾਲਕ ਹੈ ਕਿੰਨਾ ਹੈ ਨਾਮ ਦੇਣ ਦੀ ਵਾਜਬ ਮਾਲਕ ਕੇ ਸਾਥ ਸਾਰੀ ਲੋੜ ਜੋੜੀ ਜੈ ਅਰ ਨਹੀਂ ਨਰਿੰਦਰ ਦਾ ਆਤਮਾ ਹਰ ਦਿਨ ਕਿੱਪੇ ਫਿਰੇ ਤੁਮਨੇ ਉਹ ਹੀ ਪਤਾ ਮਾਲਕ ਹੈ ਕਿੰਨਾ ਹੈ ਤਾਂ ਤੁਮਨੇ ਪਤਾ ਨਹੀਂ ਮਾਲਕ ਹੈ ਕਿੰਨਾ ਉਹ ਪਸ਼ੂ ਕੋਈ ਕੀ ਪਾਣੀ ਹੈ ਔਰ ਮਾਲਕ ਦਾ ਪਤਾ ਰਹੇ ਤੋ ਵੀ ਕੋਈ ਚੀਜ਼ ਮੰਗ ਸਕੇ ਸਤਸੰਗ ਪ੍ਰੇਮ ਸੇ ਸੁਣੋ ਖਜ਼ਾਨਾ ਸਾਰਾ ਮਾਲਕ ਕੇ ਘਰ ਸੇ ਲਾਇਆ ਹੈ ਗੈਪੀ ਖਜ਼ਾਨਾ ਮਾਲਕ ਕੇ ਘਰ ਸੇ ਲਾਇਆ ਜੇ ਤਾਰਾ ਵਾਸਤੇ ਜਿਤਨੇ ਮੇਰਾ ਸਰੀਰ ਰਹੇਗਾ ਉਤਨੇ ਵਾਪਸ ਖਜ਼ਾਨਾ ਰਹੇਗਾ ਮਨ ਸੁਣੋ ਤੋ ਪ੍ਰੇਮ ਸੇ ਜੇ ਤੁਹਾਨੂੰ ਹੀ ਪਤਾ ਕੋਈ ਵੀ ਮੈਂ ਮਾਨਸ ਦੀ ਸੇਵਾ ਕਰਾਂ ਪਸ਼ੂ ਕਰਾਂ ਤਾਂ ਫਿਰ ਕਿਸੇ ਪ੍ਰੇਮ ਕਰੂੰਗਾ ਇਸਕੇ ਅੰਦਰ ਕੋਮ ਔਰ ਬਿਰਾਦਰੀ ਛੋਟ ਮੋਟ ਨਹੀਂ ਹੈ ਮਾੜੀ ਆਦੇ ਛੋਟੀ ਕੋ ਮਾਨਸ ਹੈ ਉਸਨੇ ਮਾਨਸ ਹੀ ਨਾ ਕੇ ਕੋ ਦੇਵਤਾ ਹੈ ਔਰ ਪੁਰਾਣੀ ਆਦੇ ਛੋਟੀ ਚਾਰੂ ਚੁਗਾਂਗੀ ਕੋ ਦੇਵਤਾ ਹੀ ਇਸ ਦੁਨੀਆ ਅੰਦਰ ਅਰਬੀ ਨਾ ਕੋਈ ਭੂਤ ਪਨੀ ਦੇਵਤਾ ਸੇਤ ਕੇ ਤੋ ਆ ਕੇ ਮ ਪਰ ਉਸਕਾ ਕੋਈ ਤਕਲੀਫ ਨਹੀਂ ਹੋਵੇ ਜੀ ਕਿ ਮੁਤੰਗਾ ਦੇਵਤਾ ਨਾਲ ਟੋਲ ਫਿਰੇ ਇੱਕ ਦਫੇ ਆ ਕੇ ਮੇਰੇ ਤੇ ਬਤਾ ਲਈ ਦੁਬਾਰਾ ਤਕਲੀਫ ਨਹੀਂ ਹੋਵੇ ਜੀ ਅਰ ਨਾਮ ਜਪੋ ਆਪਣੇ ਘਰ ਚ ਲੈ ਜਾਓ ਤੂੰ ਇਥਾਂ ਨੇ ਕਿ ਪਤਾ ਇਸ ਦੁਨੀਆ ਦਾ ਸੁਖ ਕੀ ਹੈ ਸੁਖ ਕਿਉਂ ਤੂੰ ਮਾਲਕ ਦਾ ਨਾਮ ਬੱਤੇ ਹੀ ਨਹੀਂ ਸੁਖ ਦਾ ਕੀ ਪਤਾ ਤੁਹਾਨੂੰ ਜਦ ਕਿ ਹਲਵਾ ਨਹੀਂ ਖਾਇਆ ਉਸਨੇ ਹਲਵੇ ਦਾ ਸਵਾਦ ਦਾ ਕੀ ਪਤਾ ਔਰ ਹਲਵਾ ਖਾ ਲਿਆ ਉਸਨੇ ਸਵਾਦ ਦਾ ਪਤਾ ਹੈ ਗੋਪੀ ਚੰਦ ਬਰਤਰੀ ਵਰਗਾ ਰਾਜ ਛੋਟ ਗਿਆ ਤੋ ਉਸਨੇ ਗਟਕਾ ਮਾਲਕ ਮਿਲਿਆ ਤੇ ਛੋਟ ਗਿਆ ਤੋ ਮਿਲ ਸੀ ਆਪਣੇ ਗਟਕਾ ਮਾਲਕ ਸਾਥ ਯਾਰੀ ਲਗਾਣੀ ਸੀ ਜੇ ਦੂਰ ਦੀ ਯਾਰੀ ਆਪਣੇ ਕੀ ਕੰਮ ਆਵੇ ਜੀ ਬਈ ਤਾਂ ਦੇ ਪਰਲੇ ਪਾਸੇ ਰਾਮ ਹੈ ਤੋ ਆਪਣੇ ਕੀ ਕੰਮ ਆਵੇਗਾ ਆਪਣੋ ਤੋ ਕੰਮ ਕੋਈ ਆ ਜੋ ਆਪਣਾ ਪ੍ਰਾਣ ਚਲਾਵੇ ਹੈ ਆਪਾਂ ਨੇ ਪੈਦਾ ਕਰਿਆ ਬਿਨਾ ਨਾਮ ਕੀਤਾ ਹੈ ਉਹ ਪ੍ਰਾਣ ਚਲਾਵੇ ਹੈ ਉਹ ਲੋਕਾਂ ਦੇ ਕਹਿਣੇ ਸੇ ਰਾਮ ਰਾਮ ਭਾਈ ਰਾਮ ਰਾਮ ਭਾਈ ਕਰਦੇ ਨਾ ਬਿਲੋ ਰਾਮ ਤੋ ਰਾਮ ਚੰਦਰ ਕੋ ਨਾ ਹੋ ਔਰ ਅਬੇ ਬਿਨਾ ਦਸਰਤ ਕੇ ਚਾਰ ਚੋਰਾ ਮੰਗ ਨਾ ਹੋ ਔਰ ਰਾਮ ਕੇ ਕੋਈ ਨਾਮ ਨਹੀਂ ਹੈ ਰਾਮ ਤੇ ਧੁਨ ਹੈ ਪਰ ਧੁਨ ਅੰਦਰ ਧਿਆਨ ਲਗਾਓਗਾ ਨਾਮ ਲਿਓਗਾ ਤਾਰੇ ਅੰਦਰ ਹੀ ਪੈਦਾ ਹੋ ਜੀ ਫਕੀਰ ਹਮੇਸ਼ਾ ਆਠ ਚੱਕਰੋਂ ਸੇ ਪੈਦਾ ਹੋਤਾ ਹੈ ਉਲਟੀ ਕੇ ਤੋ ਕੌਣ ਸੀ ਚੱਕਰ ਸੇ ਹੋਗਾ ਉਹ ਰਾਮ ਖਾਨੇ ਮਿਲੇਗਾ ਉਹ ਚੌਥਾ ਰਾਮ ਨਿਆਰਾ ਹੈ ਫਕੀਰਾਂ ਦਾ ਔਰ ਤੀਨ ਰਾਮ ਦੁਨੀਆ ਦਾ ਹੈ ਬ੍ਰਹਮਾ ਵਿਸ਼ਨੂੰ ਸ਼ਿਵ ਇਸ ਰਾਮ ਦਾ ਪਤਾ ਨਹੀਂ ਰਾਮ ਹੈ ਕਿ ਨਹੀਂ ਹੈ ਇਹ ਰਾਮ ਕੋਈ ਦੌਲਤ ਮੰਗ ਸਕੇ ਮਰਜ਼ੀ ਹੋ ਜਾਵੇ ਤੋ ਆਪਣੇ ਰਾਮ ਦਾ ਪਤਾ ਨਹੀਂ ਕਿੱਥੇ ਮਾਂ ਨੂੰ ਕਿਸੇ ਵੀ ਚਾਣੇ ਮਨਸ ਕੇ ਅਕਲ ਸੇ ਖੁਦਾ ਪਛਾਣ ਹੈ ਜਦ ਬੇਦਾ ਕਰਨੀ ਦਾ ਪਤਾ ਨਹੀਂ ਔਰ ਮਾਰਨੀ ਦਾ ਪਤਾ ਨਹੀਂ ਹੈ ਤੋ ਮਾਂ ਨੇ ਚੁਣੀ ਪਸ਼ੂ ਕੋਈ ਦੀ ਪਰ ਪਸ਼ੂ ਬਰਾਬਰ ਹੈ ਥੋੜਾ ਨੰਗ ਰੇ ਔਰ ਅਕਲ ਸਾ ਖੁਦੇ ਪਛਾਣਿਆ ਤੋ ਮਾਨਸ ਕੋ ਤੁਨੀ ਫਰਜ਼ ਹੈ ਬਈ ਮਨ ਪੈਦਾ ਕਰਨ ਕਰਿਓ ਹੈ ਔਰ ਮਨ ਮਾਰਨੇ ਕੇ ਬਾਅਦ ਮੈਂ ਜਾਣਾ ਕਿੱਥੇ ਮਾਰਨੀਆ ਥਾਰੇ ਅੰਦਰ ਬੈਠੇ ਔਰ ਪੈਦਾ ਕਰਨੀ ਅੰਦਰ ਬੈਠੇ ਦੋਨਾਂ ਧਾਰਾ ਤੋਂ ਲੱਖਾਂ ਕੋਸ ਦਾ ਸਮਾਂ ਹੈ ਔਰ ਲੱਖਾਂ ਕੋਸ ਦੂਰ ਹੈ ਕਿਉਂ ਥਾਰੇ ਅੰਦਰ ਆ ਵਿਸ਼ਵਾਸ ਨਹੀਂ ਹੈ ਨਾਮ ਜਪੋ ਅੰਦਰ ਧਿਆਨ ਲਗਾਓ ਤਾਂ ਅੰਦਰ ਮਾਲਕ ਹੈ ਔਰ ਵੀ ਮਾਲਕ ਨੂੰ ਸਲਾਵਾ ਜਿੰਦਾ ਕੋਈ ਚੀਜ਼ ਮੰਗ ਸਕੇ ਆ ਤੋ ਇੱਕ ਤਰਾਕ ਹੈ ਮੈਂ ਪੁਰਾਣੀ ਮਿਸਾਲ ਨਹੀਂ ਸੁਣੀ ਵੀ ਤਰਾਕ ਹੈ ਸਾਈ ਸਲਾਵਾ ਜੀ ਲੈ ਲਓ ਇਸੀ ਤਰੀਕੇ ਉਹ ਜਿੰਦਾ ਰਾਮ ਹੈ ਇਹ ਕੋਈ ਚੀਜ਼ ਮੰਗ ਲਓ ਕਸੌਰ ਲੈ ਲਓ ਤੂੰ ਇਸ ਰਾਮ ਸੇ ਯਾਰੀ ਲਗਾਣੀ ਚਾਹੀਏ ਪਰ ਨਾਮ ਦੀ ਵੀ ਨਾ ਹਮਨੇ ਕੀ ਪਤਾ ਰਾਮ ਹੈ ਕਿ ਨਾ ਹੈ ਜਦ ਤੇ ਬਰਤਵਰਾ ਹੀ ਨਹੀਂ ਕਿਲੇ ਰਾਮ ਦੇ ਸਾਥ ਤੇ ਤੋ ਮੁਰਤਾ ਪੱਥਰ ਤੋ ਕਿਆ ਪੱਥਰਾਂ ਮਰਾਮ ਕਾ ਸੇ ਆਏ ਭਾਈ ਪਿੰਡੇ ਹੀ ਉੱਪਰ ਕੁੱਤਾ ਟੱਟੀ ਬੈਠਾ ਹੈ ਉਹ ਆਪਣਾ ਸਿਰ ਨਹੀਂ ਹਿਲਾ ਸਕਿਆ ਤੋ ਆਪਣੇ ਪਿੰਡਾ ਕਾ ਬਲਾ ਕੈਸੇ ਕਰੇਗਾ ਰਤ ਕੋਈ ਰਤ ਕੇ ਅੰਦਰ ਰਾਮ ਰਲੁੜਾ ਹੈ ਤੋ ਇਹ ਮੂੰਹ ਤੋ ਕਾੜ ਦੇ ਜੋਰ ਆਵੇ ਬਾਹਰ ਕੋ ਪੱਥਰਾਂ ਦੀ ਧੁੱਪ ਮਰੇ ਜਾਂ ਮੈਂ ਮਹਾਰਾਜ ਗਏ ਉਹ ਬੋਲੋ ਕੁੱਤਾ ਨਾ ਕੁੱਤਾ ਪਿਆਰਾ ਤੋ ਕੋਈ ਰਾਤ ਲਗਾਵੇ ਭਈ ਬੁੱਤ ਦੀ ਧੁੱਪ ਮਾਰਨਾ ਨਾ ਹੂੰ ਕੁੱਤੇ ਦੀ ਧੁੱਪ ਮਾਰੇ ਤੋ ਕੋਈ ਮੈਂ ਪਸ਼ੂ ਤੇ ਦਿਵਾ ਜੇ ਬੁੱਤ ਦੀ ਧੁੱਪ ਮਾਰਨੀ ਹੈ ਸੋ ਗਊ ਮਾਰਨੀ ਇਤਨਾ ਜ਼ੁਲਮ ਹੈ ਜਿੰਦੋ ਹਰ ਮੁਰਤੇ ਦੀ ਧੁੱਪ ਮਾਰਨੀ ਜ਼ੁਲਮ ਨਹੀਂ ਹੈ ਉਹ ਮਾਲਕ ਅੰਦਰ ਪੈ ਜੋ ਗੱਲ ਲੱਗ ਰਹੀ ਮੈਂ ਸੋਚ ਦੀ ਮਨ ਬਾਪੂ ਕਰਨ ਲੱਗ ਰਿਹਾ ਆਦਮੀ ਹੈ ਸੋ ਕਸਮੀ ਹੈ ਜੀ ਕਿਉਂ ਸਲਾਹ ਵੀ ਨਹੀਂ ਡਰ ਕੇ ਬਾਪੂ ਬਲੀ ਕਰੇ ਪਰ ਮੱਟੀ ਬਲੀ ਕਿਆ ਕਰੇਗਾ ਤੂੰ ਜਿੰਦਾ ਹੈ ਤੇਰੇ ਅੰਦਰ ਜਾਨ ਚਲਾ ਰਿਹਾ ਹੈ ਕਣੀ ਪੀਰ ਫਕੀਰ ਕਿਤੇ ਚਾਰੂ ਤੁਮ ਕੋ ਧੋਖ ਮਾਰੀ ਹੈ ਤੋ ਪਿੱਛੇ ਫਕੀਰੇ ਧੋਖ ਨਹੀਂ ਮਾਰੀ ਥਾਰੇ ਧੋਖ ਮਾਰਨੇ ਸੇ ਕਿਆ ਬਣੇਗਾ ਧੋਖ ਮਾਰਦੀ ਤੀ ਆਪਣੇ ਮਨ ਲੈ ਕੇ ਆ ਕੇ ਹੱਥ ਜੋੜਨਾ ਸੀ ਇਹ ਕਾਨ ਜਾਣਾ ਸੀ ਵੀ ਮੇਰੇ ਅੰਦਰ ਤੂੰ ਕਿਤ ਪਾਵੇਗਾ ਅਰਬੀ ਨਾ ਕੇ ਤੇ ਹੱਥ ਨੇ ਕੋੜਾ ਤੋਰ ਕਾਸੀ ਮਿਲ ਰਾਮ ਨਾਮ ਲਿਓ ਕਿਸੇ ਦੇ ਅੰਦਰ ਰੋ ਕਿਸੇ ਦੀ ਬੁਰਾਈ ਨਾ ਤੱਕੋ ਨਾ ਤੱਕੋ ਮੈਂ ਕਿਸੇ ਦੀ ਫਿਰੀ ਫੰਡ ਮਿੜੀ ਪੀ ਲੂ ਔਰ ਇਹ ਕੰਨੇ ਸੇ ਸਰਦਾਰ ਕੋ ਵੀ ਆਪਾਂ ਕਿਸੇ ਨੇ ਬਿੰਦੀ ਦੋਰੇ ਸੇ ਪਾਵਾਂ ਰੋਟੀ ਖਵਾਵਾਂ ਤੋ ਉਸ ਨੇ ਰਾਮ ਮਿਲੇਗਾ
राम अपने रक्त में से काटना है मन अपनी प्राणी आते छोड़ दो राम अंदर ही है बुल्ले जा गए बोले राम दा क्या पावना उठू पाड़ने उरे लगावना तो उरे तक भी लगाना अंदर के मारी आते तू गिरा अच्छी बस्ती राम मिलती और राम से कहां से आई बार कोई प्रसाद पुरुष न लिया वो राम से फेर लेगी गाके कोई भूखा ना रही भैया क्यों गणा चढ़ा के अंदर किसी ने चार रोटी मुड़ी पूरी नहीं सुखा है ऐसा संग सारे बात की तरह में दूर दूर से आदमी आवे कर सेवा करा कुछ और थारी सेवा खा कहीं बैठे और मेरा कोई काम नहीं है Thank you.
I'm gonna go to the hospital.